ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪੁ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿੰਜਿਹ ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨ ਸਕਤ ਕੀਹ। ਅਚਲ ਮੂਰਤ ਅਨਪੋ ਪ੍ਰਕਾਸ਼ ਅਮਿਤ ਤੋਜ ਕਹਿਜੈ ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਨਿਜੈ। ਤੇ ਭਵ ਮਹੀਪ ਸੁਰ ਨਰ ਅਸੁਰ ਨੀਤ ਨੀਤ ਪੰਤਰਿਨ ਕਹਿਤ ਤਵੈ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸਮਤ। ਨਾਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂ ਨਾਹੀ ਵੀਸਰਿਆ। ਕਿਆ ਹੂੰ ਕਥੀ ਕਥੇ ਕਥ ਦੇਖਾਂ ਮੈਂ ਅਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ। ਸੋ ਕਹੋ ਟਲ ਗੁਰ ਸੇਵਿਆ ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ। ਤਨਾਸਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦਿ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ। ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ। ਜਿਸ ਕੋ ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ ਕੇ ਭਾਗ ਵੱਡੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੁੜੇ। ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਜੋ ਆਪ ਨੇ ਗੁਰੂ ਸਾਹਿਬ ਨੇ ਆਪ ਸਾਨੂੰ ਉਹਨਾਂ ਨੇ ਨਿੱਘੀ ਗੋਦ ਵਿੱਚ ਬਿਠਾਇਆ ਹੈ। ਜਿਨ ਕੇ ਭਾਗ ਵੱਡੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੁੜੇ। ਜਿਨ੍ਹਾਂ ਦੇ ਭਾਗ ਬਹੁਤ ਹੀ ਵੱਡੇ ਹਨ, ਜਿਨ੍ਹਾਂ ਦੇ ਭਾਗ ਸੰਪੂਰਨ ਹਨ, ਉਹਨਾਂ ਨੂੰ ਹੀ ਸਾਧ ਸੰਗਤ ਦੀ ਆਸਰਾ ਮਿਲਦਾ ਹੈ, ਉਹਨਾਂ ਨੂੰ ਹੀ ਸਾਧ ਸੰਗਤ ਦਾ ਅਵਸਰ ਮਿਲਦਾ ਹੈ। ਇਹ ਸਾਧ ਸੰਗਤ ਅਸਥਾਨ ਭਾਈ ਗੁਰਦਾਸ ਜੀ ਕਹਿੰਦੇ ਕਿ ਸਾਨੂੰ ਤਾਂ ਇੱਕ ਦੂਜੇ ਨੇ ਸਰੀਰ ਦਿਸ ਰਹੇ ਨਾ, ਭਾਈ ਗੁਰਦਾਸ ਜੀ ਨੂੰ ਇੱਥੇ ਸਰੀਰ ਨਹੀਂ ਦਿਸ ਰਹੇ। ਕਹਿੰਦੇ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਜੋ ਸਾਧ ਸੰਗਤ ਦਾ ਅਸਥਾਨ ਹੈ ਜਗਮਗ ਨੂਰ ਦਾ ਪ੍ਰਕਾਸ਼ ਹੈ।
ਕਰੋੜਾਂ ਸੂਰਜ, ਕਰੋੜ ਚੰਦਰਮਾ ਦੀ ਪ੍ਰਕਾਸ਼ ਇੱਥੇ ਇਸ ਅਸਥਾਨ ਵਿੱਚ ਹੈ, ਸਾਨੂੰ ਦਿਸ ਨਹੀਂ ਰਿਹਾ। ਪਰ ਜੋ ਬ੍ਰਹਮ ਗਿਆਨੀ ਗੁਰਮੁਖ ਰੂਹਾਂ ਹੁੰਦੀਆਂ, ਉਹਨਾਂ ਨੂੰ ਸਿਰਫ ਇਹ ਪ੍ਰਕਾਸ਼ ਹੀ ਦਿਸ ਰਿਹਾ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਅੰਮ੍ਰਿਤ ਵੇਲੇ ਦਰਬਾਰਾਂ ਵਿੱਚ ਕਥਾ ਕੀਰਤਨ ਉਪਰੰਤ ਗੁਰੂ ਸਾਹਿਬ ਨੇ ਕਥਾ ਦਰਬਾਰ ਸਜਾਇਆ ਹੈ। ਹੁਕਮਨਾਮੇ ਦੀ ਕਥਾ ਆਪ ਜੀ ਨੇ ਪਾਠੀ ਸਿੰਘਾਂ ਦੇ ਰਸਨਾ ਤੋਂ ਸੁਣਿਆ ਹੈ। ਆਓ ਆਪਣੀ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਆਖਣਾ ਕਰਨਾ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਰਾਗ ਮਹੱਲਾ ਪੰਜਵਾ। ਰਾਗ ਧਨਾਸਰੀ ਵਿੱਚ ਗੁਰੂ ਅਰਜਨ ਦੇਵ ਜੀ ਜੋ ਪੰਜਵੇਂ ਮਹੱਲੇ ਵਿੱਚ, ਪੰਜਵੇਂ ਮਹੱਲਾ ਵਿੱਚ ਪੰਜਵੇਂ ਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ। ਔਖੀ ਘੜੀ ਨਾ ਦੇਖਣ ਦੇਈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ। ਔਖੀ ਘੜੀ, ਘੜੀ ਇੱਕ ਸਮਾਂ ਦਾ, ਜੋ ਸੰਸਾਰ ਵਿੱਚ ਸਮਾਂ ਦਾ ਜੋ ਗਿਣਤੀ ਹੁੰਦੀ ਹੈ, ਘੜੀ 24 ਮਿੰਟਾਂ ਦੀ ਵਿਦਵਾਨਾਂ ਨੇ ਗਿਣਤੀ ਲਿਖੀ ਹੋਈ ਹੈ। ਇੱਥੇ ਘੜੀ ਦਾ ਭਾਵ ਹੈ ਕਿ ਹਰ ਸਮਾਂ। ਔਖੀ ਘੜੀ, ਜਿਸ ਸਮਾਂ ਵਿੱਚ ਕੋਈ ਮੁਸ਼ਕਲ ਬਣ ਜਾਏ, ਕੋਈ ਬਿਪਤਾ ਬਣ ਜਾਏ, ਕੋਈ ਉਪਦਰਵੀ ਆ ਜਾਏ, ਜਿਸ ਸਮਾਂ ਵਿੱਚ ਮਨ ਡੋਲ ਜਾਏ, ਕੋਈ ਪ੍ਰਸਿੱਧੀ ਐਸੀ ਬਣ ਜਾਏ ਜਿੱਥੇ ਮਨ ਦਾ ਟਿਕਾਣਾ ਡੋਲ ਜਾਏ। ਔਖੀ ਘੜੀ means that time period where a person's spiritual mind, where a person's heart falls. Okhi kadi can also be a physical upadravi, as like we said as well, as difficult situation. But what does difficult situation produce? Situations produce mental instability. Hard situations bring difficulties for someone to connect to Paramatma in those times. ਕਈ ਵਾਰੀ ਸੰਸਾਰ ਵਿੱਚ ਤੁਰਦੇ ਫਿਰਦੇ ਦੁੱਖ, ਇਸ ਤਰ੍ਹਾਂ ਦਾ ਦੁੱਖ ਲੱਗਦਾ ਜਿਸ ਨਾਲ ਬੰਦਾ ਕਹਿੰਦਾ ਯਾਰ ਮੈਂ ਹੁਣ ਕੁਛ ਨਹੀਂ ਕਰ ਸਕਦਾ। ਮਨੁੱਖ ਉਸ ਵੇਲੇ ਹੱਥ ਆਪਣੇ ਤਾਂ ਕਰ ਦਿੰਦਾ ਕਿ ਮੈਂ ਹੁਣ ਪਰਮਾਤਮਾ ਮੇਰੇ ਹੁਣ ਵੱਸ ਦੀ ਗੱਲ ਨਹੀਂ ਹੈ। ਉਹ ਪ੍ਰਸਿੱਧੀਆਂ ਕਿਉਂ ਆਉਂਦੀਆਂ? ਦੁੱਖ ਤਾਰੂ। Those prasiddhis come for a reason of breaking your hankar. Those situations come for a single purpose reason of connecting you back to Paramatma. That's why those situations come in our life. But Guru Sahib, they're so beyond, they're so kripalu. When someone becomes their own, oh khi kadi, ਉਹਨਾਂ ਨੂੰ ਦੇਖਣ ਨਹੀਂ ਦਿੰਦੇ। ਆਪਣਾ ਬਿਰਦ ਸੰਭਾਲੇ। ਬਿਰਦ ਦਾ ਇੱਕ ਅਰਥ ਹੈ ਸੇਵਕ। ਉਹ ਆਪਣੇ ਸੇਵਕ ਨੂੰ ਆਪਣੇ ਕੋਲ ਰੱਖਦੇ ਆ, ਆਪਣੇ ਸੇਵਕਾਂ ਨੂੰ ਆਪਣੇ ਨਿੱਘੀ ਗੋਦ ਵਿੱਚ ਉਹ ਆਨੰਦ ਬਖਸ਼ਦੇ ਆ। They keep their sevaks so close that ਕੋਈ ਘੜੀ ਉਹਨਾਂ ਨੂੰ ਔਖੀ ਨਹੀਂ ਲੱਗੀ। ਇਹ ਜਿਹੜਾ ਸਮਾਂ ਚੱਲ ਰਿਹਾ ਸ਼ਹੀਦਾਂ ਦਾ, ਬਾਬਾ ਅਜੀਤ ਸਿੰਘ ਜੀ ਮਹਾਰਾਜ ਦਾ ਸ਼ਹੀਦਾ ਪੁਰਬ ਅੱਜ ਹੈ। ਅੱਜ ਦੇ ਦਿਨ ਬਾਬਾ ਅਜੀਤ ਸਿੰਘ ਨੇ ਚਮਕੌਰ ਦੀ ਗੜੀ ਵਿੱਚ ਰਣ ਭੂਮੀ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਦੇਖਿਆ ਕਿ ਮੇਰਾ ਸੁਪੁੱਤਰ ਹੁਣ ਸ਼ਹੀਦ ਹੋ ਗਿਆ, ਮਹਾਰਾਜ ਕਿਹਾ ਭਾਈ ਦਇਆ ਸਿੰਘ ਤੂੰ ਜਕਾਰਾ ਛੱਡ। ਭਾਈ ਦਇਆ ਸਿੰਘ ਜੀ on top of the ਚਮਕੌਰ ਦਾ ਗੜੀ, on top of the fortress of Changor, ਭਾਈ ਦਇਆ ਸਿੰਘ looks on but they cannot speak at the jakaara. They look on and see this Baba Jeet Singh Ji. This is my younger brother. This is that child of Guru Gobind Singh Ji Maharaj who was the first suputter. ਜਿਹੜਾ ਪਹਿਲਾ ਬੇਟਾ ਹੁੰਦਾ ਨਹੀਂ ਉਹਨੂੰ ਜੇਠ ਕਹਿੰਦੇ ਆ। ਉਹ ਜੇਠ ਤੋਂ ਕਿਉਂਕਿ ਉਹ ਸਭ ਤੋਂ ਵੱਡਾ ਹੁੰਦਾ। He is seen to be the inherited, he's going to inherit everything of the parents. ਜੋ ਮਾਂ ਬਾਪ ਦਾ ਹੈਗਾ ਉਹ ਸਭ ਵੱਡੇ ਪੁੱਤਰ ਨੂੰ ਮਿਲ ਜਾਂਦਾ। Baba Ajit Singh Ji, the inheritance of Guru Gobind Singh Ji Maharaj, has now just become Shaheed.
Bhai Dayal Singh Ji is looking onwards and they can't speak a single word. Guru Gobind Singh Ji Maharaj comes, they pull Bhai Dayal Singh Ji away and they roar, Bale Sonihal! Sri Akal! They roar in that battlefield. Maharaj looks at the body of Baba Ajit Singh Ji. Baba Ajit Singh Ji is looking at Maharaj with their chest ripped open with tears, with arrows in their chest. And they look at Maharaj, they say, Maharaj, today I'm a Kshatri. Today I won the Taram of a Kshatri. What is the Taram of a Kshatri? The Taram of a Kshatri is Jang vich joojna, the Jang vich hi mar jana. The Kshatri, the warrior, he walks into the battlefield and never comes back. The warrior leaves home ready to marry death. He's not going to play games. He's not going for a daytime job. He's going to give his life. Baba Ajit Singh Ji said, my life will be fulfilled. My life will be sampuran when I die on that battlefield looking at my Guru. Guru Sahib de sevak nu inna pyar karde hai. Baba Ajit Singh Ji aaj de din vich shahidi unhone prapt ਕੀਤੀ ਹੈ. Guru Gobind Singh Ji Maharaj, their heart lights up for their son. Not just because they were their son, because Guru Sahib said, I have 5 kids. Sri Ajit Singh, Jujar Singh, Baba Ajit Singh Ji, Baba Jujar Singh, yes, these are my 2 sons. Zorevar Singh, Fateh Singh Pre, yes, Baba Zorevar Singh, Baba Fateh Singh Ji is my sons as well. Pancham, Sri Khalsa Pura. My 1st son is the Khalsa. My 5th son is the Khalsa. Everyone that's sitting here, this is my 5th son. When Guru Sahib came back from Chupkor di Gadi, they met the Matama. Matava kehndi kithe hai? Where is my suputras? Maharaj said, your suputras are right here. Kitte nahi gaye? Khalsa Panth tera putra hai. Khalsa Panth Guru hai. Satguru pura. Is karke jo Guru Sahib de apne ban jande okhi kadi na dekhan de. They don't see that kadi to be okay. Baba Ajit Singh, they didn't see that time period to be okha. They didn't see it to be hard. They didn't see it to be stressful. They loved those arrows. Every single arrow was a nishani for their love for their Guru. They didn't see it to be hard at all. Our perception of what is hard is subjective. Jo sanu, what we call pain, someone else might call sukh. Jira mor hai, a peacock. A peacock finds it to be very sukhi when he finds a snake. Why he will eat the snake? But sap nu ta dukh lag riya ki mainu inne maar dena. But for the peacock, वो बड़ी वधिया गल लगी, आनंद वाली करके उन्हें सप मिल गया. ਜਿਹੜੇ ਪੰਛੀ ਤੇ ਜਿਹੜੇ ਸੱਪ ਇਹਨਾਂ ਦਾ ਵੈਰ ਹੁੰਦਾ. For one side is what is good, for another side what is bad is subjective, is limited to their own perspective. ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਧ ਸੰਭਾਲੇ, ਉਹ ਆਪਣੇ ਪਿਆਰੇ ਨੂੰ ਰੱਖਦਾ. He keeps his ਪਿਆਰੇ close. ਜੇ ਉਹਨਾਂ ਦੇ ਪਿਆਰੇ ਹੁੰਦੇ ਨਹੀਂ, ਉਹਨਾਂ ਨੂੰ ਔਖੀ ਘੜੀ ਦਿਖਦੀ ਨਹੀਂ ਆ. They might go through something hard for the world. Baba Ajit Singh Ji went through something hard for the world. But for Baba Ajit Singh, it was not an okhi kadi, but a sukha di kadi si. But it was a period of sukh. Why? Because they're marrying their Guru, they're marrying death with love. Every single arrow was an arrow of flowers. Every single arrow was covered with the love for Guru Gobind Singh Ji Maharaj. It was not an arrow of death. It's about perception. It's about your drishti. Guru Sahib blesses us when they make us their pyare. They bless us with those drishti. They make us so mahan. They make jin nanak satgur poojiya, din har pooj karava. Jinne Guru Nanak Dev Ji nu poojiya, namaskar kita, Guru Sahib Parmeshwar ਉਹਨਾਂ ਦੀ ਪੂਜਾ ਕਰਾਉਂਦੇ ਆ ਸੰਸਾਰ ਵਿੱਚ. ਕਿਉਂ? ਮੈਂ ਗੁਣ ਬੰਦ ਸਗਲ ਕੀ ਜੀਵਨ. ਪਰਮਾਤਮਾ ਕਹਿੰਦੇ ਮੈਂ ਸਾਰੇ ਗੁਣਾਂ ਦਾ ਬੰਦ ਹਾਂ. I'm the bandhu of every single gun in the world. But what is my heart? Meri jeevan, mere das. My heartbeat, Paramatma says, my jeevan is mere sevak, mere harjan. Harjan to hi ek hai. Is karke Guru Sahib has given such a high padvi to Guru Sikhs that they made them one with Paramatma. If Paramatma is to be separate from anyone, is the harjan, where Maharaj puts the harjan higher than themselves. O Sahib, मैं उसका चेहरा, वो मेरे साहिब है मैं ओरा चेला बन जाता. This is the nature of Paramatma. When another meaning of Birit is nature. The nature of Paramatma is the Guru Sikh.
ਦ ਹਾਰਟ ਬੀਟ ਪਰਮਾਤਮਾ ਇਜ਼ ਦ ਸੰਤ। ਇਸ ਕਰਕੇ ਸੰਤਾਂ ਦੀ ਉਪਮਾ, ਗੁਰਸਿੱਖਾਂ ਦੀ ਉਪਮਾ ਹਰ ਇੱਕ ਅੰਗ ਵਿੱਚ ਲਿਖੀ ਹੋਈ ਗੁਰੂ ਸਾਹਿਬ ਨੇ, ਹਰ ਇੱਕ ਅੰਗ ਵਿੱਚ ਲਿਖੀ ਹੋਈ ਹੈ। ਆਪਣਾ ਬਿਰਧ ਸੰਭਾਲੇ, ਗੁਰੂ ਸਾਹਿਬ ਆਪਣਾ ਬਿਰਧ ਸੰਭਾਲਦੇ ਆ। ਔਖੀ ਘੜੀ ਦਿਸਣ ਵਿੱਚ ਨਹੀਂ ਆਉਂਦੀ। ਹਾਥ ਦੇ ਰਾਖੈ ਆਪਣੇ ਕਾ। ਗੁਰੂ ਸਾਹਿਬ ਆਪਣਾ ਹੱਥ ਦੇਖ ਕੇ ਆਪਣੇ ਪਿਆਰੇ ਨੂੰ ਰੱਖਦੇ ਹਨ। ਜਿੱਦਾਂ ਗੁਰੂ ਸਾਹਿਬ ਨੇ ਕਿਹਾ, ਹਮਰੀ ਕਰੋ ਹਾਥ ਦੇ ਰੱਛਾ, ਕਿ ਮੇਰੀ ਰੱਛਾ ਕਰੋ ਆਪਣੇ ਹੱਥਾਂ ਨਾਲ। ਕਿਉਂ? ਤੁਹਾਡੇ ਹੱਥ ਪਰਮਾਤਮਾ ਦੇ ਹੱਥ ਜੇ ਕਿਸੇ ਦੇ ਉੱਤੇ ਆ ਗਏ, ਉਹਨੂੰ ਕੋਈ ਰੋਕ ਸਕਦਾ? ਪਰਮਾਤਮਾ ਦਾ ਹੱਥ, if Vaheguru Ji's hands were able to come around us, can anyone hurt us? No. We said yesterday as well, tati vao na lagai, par brahm sarnaye, jo grid hamare ram kar, dukh lagya na pai. And so which Hukumnama is a continuation of yesterday's Hukumnama. Yesterday a word came up, bird. Hamari ganat na ganiya kai. ਆਪਣਾ ਬਿਰਧ ਪਛਾਣ ਹੈ ਕਿ ਪਰਮਾਤਮਾ ਆਪਣਾ ਬਿਰਧ ਪਛਾਣਦਾ ਹੈ। ਪਰਮਾਤਮਾ recognises his own sevak. ਪਰਮਾਤਮਾ represents his own nature. ਹਮਾਰੀ ਗਣਤ ਨਾ ਗਣੀ ਕਾਈ, ਜੋ ਸਾਡੀ ਗਣਤੀ ਹੈ, ਜੋ ਸਾਡੀ ਗਣਤੀਆਂ means the countable demerits, those things that we can count up and say, yeah, these are all our mistakes. ਹਮਾਰੀ ਗਣਤ ਨਾ ਗਣੀਆਂ ਕਾਈ, ਉਹਨਾਂ ਨੇ ਗਿਣਨੀ ਨਹੀਂ ਗਈ ਸਾਡੀ ਗਣਤੀਆਂ। they have not counted our demerits. they not said, ਹਾਂ ਇਹ ਉੱਠਦਾ ਨਹੀਂ ਗਾ ਅੰਮ੍ਰਿਤ ਵੇਲਾ, ਇਹ ਨਹੀਂ ਕਰਦਾ, ਇਹ ਨਹੀਂ ਕਰਦਾ। no, ਜੋ ਹੀ ਗੁਰੂ ਨਾਨਕ ਦੇਵ ਸ਼ਰਨ ਵਿੱਚ ਆ ਗਿਆ ਨਹੀਂ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਗੁਰੂ ਸਾਹਿਬ ਨੇ, what is Guru Sahib's nature? They don't see that, ਹਾਂ ਇਹ ਬੰਦਾ ਆ ਗਿਆ ਫਲਾਣਾ, like the nature we have. ਅੱਛਾ ਇਹ ਨਹੀਂ ਉੱਠਦਾ ਸਵੇਰੇ, no, ਇਹਦਾ ਦਮਾਲਾ ਨਹੀਂ, ਇਹ ਤਾਂ ਹੈਗਾ ਹੀ ਨਹੀਂ, ਇਹ ਪਟਕਾ, ਇਹਨੇ ਪਟਕਾ ਪਾਇਆ, ਅੱਛਾ ਇਹਦੇ ਕੇਸ ਹੈ ਹੀ ਨਹੀਂ, ਅੱਛਾ ਇਹਨੇ ਦਾੜੀ ਕੱਟੀ ਹੋਈ ਹੈ। ਸਾਡੀ ਦ੍ਰਿਸ਼ਟੀ ਹੈ, ਗੁਰੂ ਸਾਹਿਬ ਦੀ ਦ੍ਰਿਸ਼ਟੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਗੁਰੂ ਸਾਹਿਬ ਦ੍ਰਿਸ਼ਟੀ ਪ੍ਰਤਪਾਲਨਾ। Prat means whoever comes in front. The word prat means front, firstly. Palna means to take care of, ਕਿਸੇ ਨੂੰ ਪਾਲਣਾ। Prat palna means whoever comes in front of Guru Sahib, ਉਹਨੂੰ ਪਾਲਦੇ ਆ। Whoever comes in ਗੁਰੂ ਨਾਨਕ ਦੇਵ ਸ਼ਰਨ, ਭਾਵੇਂ ਕਾਲਾ ਹੈ, ਭਾਵੇਂ ਚਿੱਟਾ ਹੈ, ਭਾਵੇਂ ਗੋਰਾ ਹੈ, ਭਾਵੇਂ ਪੀਲਾ ਹੈ, it doesn't matter. ਭਾਵੇਂ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਗੁਰੂ ਸਾਹਿਬ ਉਹਨੂੰ ਕੰਠ ਮੰਨਦੇ ਆ। ਗੁਰੂ ਸਾਹਿਬ ਦੀ ਰਕਸ਼ਾ। ਗੁਰੂ ਸਾਹਿਬ ਸਾਡੇ ਵਾਂਗ ਤਾਂ ਨਹੀਂ ਹੈ, ਸਾਨੂੰ ਦੋ ਦਿਸਦੇ ਨਹੀਂ। We see Hindu, we see Muslim, we see Amrita, we see Sajdari. Guru Sahib sees ਇੱਕ। ਗੁਰੂ ਸਾਹਿਬ doesn't see ਦੁਆਤ। ਆਪਾਂ ਦੁਆਤ ਵਿੱਚ ਫਸੇ ਹੋਏ ਹਾਂ। ਆਪਾਂ ਦੇਖ ਰਹੇ ਕਿ ਇਹਨੇ ਨੀਲਾ ਦਮਾਲਾ ਸਜਾਇਆ, ਅੱਛਾ ਇਹਨੇ ਗੋਰੇ ਦਮਾਲਾ ਸਜਾਇਆ, ਅੱਛਾ ਗੁਰੂ ਸਾਹਿਬ ਦੇਖਦੇ ਕਿ ਦਮਾਲਾ ਤਾਂ ਸਜਾਇਆ। ਸਾਡੀ ਇਹ ਦ੍ਰਿਸ਼ਟੀ ਬੜੀ ਸੂਖਸ਼ਮ ਹੈ। It's very limited. It's very limited. Why? Because our avastha is limited. ਗੁਰੂ ਸਾਹਿਬ ਇੱਕ ਸਮੁੰਦਰ ਹੈ, ਤੂੰ ਦਰਿਆਓਂ ਦਾਨਾ ਬੀਨਾ, ਮੈਂ ਮੱਛਲੀ ਕੈਸੇ ਅੰਤ ਨਾ। ਆਪਾਂ ਤਾਂ ਇੱਕ ਦਰਿਆ ਵਿੱਚ, ਸਮੁੰਦਰ ਵਿੱਚ ਇੱਕ ਮੱਛੀ ਆ, ਛੋਟੀ ਜਿਹੀ ਮੱਛੀ। ਸਾਡਾ ਕੀ ਹੱਕ ਬਣਦਾ ਕਿ ਕਿਸੇ ਨੂੰ ਕੀ ਕਹੀਏ? ਉਹ ਤਾਂ ਮਹਾਰਾਜ ਦਾ ਕੰਮ ਹੈ ਨਾ, ਪ੍ਰੀਖਿਆ ਕਰਨੀ ਸਾਡਾ ਕੰਮ ਤਾਂ ਨਹੀਂ ਆ। ਆਪਾਂ ਕਿਹੜੇ ਗੁਰੂ ਲੱਗੇ ਹਾਂ? ਗੁਰੂ ਸਾਹਿਬ ਇੱਥੇ ਆ, ਆਪਾਂ ਤਾਂ ਸੇਵਕ। ਪਾਰ ਬ੍ਰਹਮ ਗੁਰ ਪਰਮੇਸ਼ਰ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹ ਸਾਰਿਆਂ ਨੂੰ ਇੱਕ ਸਮਾਨ ਦੇਖ ਰਹੇ ਆ। ਜਿਉਂ ਪਾਵਕ ਕਾ ਸਹਿਜ ਸੁਭਾਅ, ਬ੍ਰਹਮ ਗਿਆਨੀ ਕਾ ਇਹੋ ਸੁਭਾਅ। what is the nature of a ਬ੍ਰਹਮ ਗਿਆਨੀ? what is the nature of a ਮਹਾਂਪੁਰਖ? ਜਿਉਂ ਪਾਵਕ ਕਾ ਸਹਿਜ, ਪਾਵਕ means ਅਗਨੀ, ਸਾਰਿਆਂ ਨੂੰ ਅੱਗ ਨਿਗ ਦਿੰਦੀ ਹੈ। ਅੱਗ ਇਹ ਨਹੀਂ ਕਹਿੰਦੀ ਕਿ ਇਹ ਚੋਰ ਹੈ ਅਤੇ ਇਹ ਠੱਗ ਹੈ ਅਤੇ ਇਹ ਸਾਧ ਹੈ, ਮੈਂ ਸਾਧ ਨੂੰ ਜ਼ਿਆਦਾ ਨਿਗ ਦੇਵਾਂ, ਨਹੀਂ। ਅੱਗ ਸਾਰਿਆਂ ਨੂੰ ਇੱਕ ਬਰਾਬਰ ਨਿਗ ਦਿੰਦੀ ਹੈ। ਬ੍ਰਹਮ ਗਿਆਨੀ ਕੀ ਕਰਦਾ? ਉਹ ਸਾਰਿਆਂ ਨੂੰ ਨਿਗ ਦਿੰਦਾ। he gives everyone comfort, he treats everyone the same. ਕਿਉਂ? ਬ੍ਰਹਮ ਗਿਆਨੀ ਬ੍ਰਹਮ ਦਿਸ ਰਿਹਾ, ਸੰਸਾਰੀਆਂ ਨੂੰ ਸੰਸਾਰ ਦਿਸ ਰਿਹਾ। ਸੰਸਾਰੀਆਂ ਵਿੱਚ ਦੋ ਹੈ, ਬ੍ਰਹਮ ਗਿਆਨੀ 'ਚ ਇੱਕ ਹੈ, ਇੱਕ ਓੰਕਾਰ। ਸਾਨੂੰ ਦੋ ਦਿਸ ਰਿਹਾ। ਪਰ ਪਰਮਾਤਮਾ ਨੇ ਗੁਰਬਾਣੀ ਸ਼ੁਰੂ ਕੀਤੀ ਇੱਕ ਨਾਲ, ਕਿ ਜੋ ਕੁਛ ਹੈ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨਬੋ, ਕਿ ਜੇ ਮਾਨਸ ਦੀ ਜਾਤ ਹੈ ਉਹ ਇੱਕ ਨੂੰ ਦੇਖੋ, ਇੱਕ ਹੀ ਦੇਖੋ ਸਾਰਿਆਂ ਵਿੱਚ। ਪਰ ਸਾਡੀ ਦ੍ਰਿਸ਼ਟੀ ਬੜੀ ਸੂਖਸ਼ਮ ਹੈ। ਕੱਲ੍ਹ ਵੀ ਇਹ ਸ਼ਬਦ ਆਇਆ ਸੀ, ਬਿਰਧ। ਹਮਰੀ ਗਣਤ ਨਾ ਗਨੀਆਂ ਕਾਏ, ਆਪਣਾ ਬਿਰਧ ਪਛਾਣ, ਹਾਥ ਦੇ ਰਾਖੇ ਆਪਣੇ ਕੋ, ਸਦਾ ਸਦਾ ਰਸਮਾਨ ਰੰਗਮਾਨ। ਹਾਥ ਦੇ ਰਾਖੇ ਆਪਣੇ ਕੋ। ਅੱਜ ਗੁਰੂ ਸਾਹਿਬ ਕੀ ਰਹੇ? ਹਾਥ ਦੇ ਰਾਖੈ ਆਪਣਾ। ਉਹੀ ਗੱਲ ਫਿਰ ਆ ਗਈ। ਕੱਲ੍ਹ ਦਾ ਹੁਕਮ, ਦਾ ਫਰਸਟ ਹੁਕਮ of camp
This is second of Hukumnama. What is the main conclusion of this Hukumnama, the Rawdi Pankti which follows? We'll learn from that. ਹਾਂਜੀ, ਹੱਥ ਤੇ ਰੱਖ ਆਪਣੇ ਕੋ, ਗੁਰੂ ਸਾਹਿਬ ਆਪਣੇ ਹੱਥ ਦੇ ਕੇ ਆਪਣੇ ਪਿਆਰੇ ਨੂੰ ਰੱਖਦੇ ਹਨ। ਸਾਸ ਸਾਸ ਪ੍ਰਤਪਾਲੇ, ਹਰ ਇੱਕ ਸਵਾਸ, ਹਰ ਇੱਕ ਸਾਸ ਵਿੱਚ ਆਪਣੇ ਦਾਸਾਂ ਦੀ ਰੱਖਿਆ ਕਰਦੇ ਆ। ਸਾਸ, ਜਿਹੜਾ ਸਵਾਸ ਹੈ ਨਹੀਂ, ਇਹ ਹੀ ਜ਼ਿੰਦਗੀ ਹੈ। ਆਪਾਂ ਕਹਿੰਦੇ ਨਹੀਂ ਸਾਡੇ ਕੋਲ ਬੰਦਾ ਉਹ 20 ਸਾਲ ਉਹਦੇ ਉਮਰ ਸੀ, ਉਹਦੀ 80 ਸਾਲ ਉਮਰ ਸੀ, ਨਹੀਂ, ਉਮਰ ਸਾਲਾਂ ਵਿੱਚ ਨਹੀਂ ਹੈ, ਦਿਨਾਂ ਵਿੱਚ ਨਹੀਂ ਹੈ। ਹਮ ਆਦਮੀ ਹਾਂ ਇੱਕ ਦਮੀ, ਦਮ, ਦਮ ਹੁੰਦਾ ਸਵਾਸ। ਆਪਾਂ ਆਦਮੀ ਹਾਂ, ਆਦਮ, ਜੇ ਦਮ ਆ ਰਿਹਾ ਅੰਦਰ, ਸਵਾਸ ਅੰਦਰ ਆ ਰਿਹਾ, ਫਿਰ ਆਪਾਂ ਆਦਮੀ ਹਾਂ, ਨਹੀਂ ਤਾਂ ਫਿਰ ਮੁਰਦਾ। ਦ ਵਰਡ ਆਦਮੀ, ਆਦਮ, ਜੇ ਹਵਾ ਆ ਰਹੀ ਹੈ ਆਦਮ, ਫਿਰ ਆਪਾਂ ਜਿੰਦ ਜਾਗਦੇ ਹਾਂ, ਆਦਮੀ ਹਾਂ। ਜੇ ਹਵਾ ਨਹੀਂ ਆ ਰਹੀ, ਸਵਾਸ ਨਹੀਂ ਚੱਲ ਰਹੀ, ਫਿਰ ਮੁਰਦਾ ਹੈ। ਕਹਿੰਦੇ ਆ ਕਿ ਸੰਸਾਰ ਦਾ ਪਹਿਲਾ ਪੁਰਖ ਦਾ ਨਾਮ ਸੀ ਬਾਬਾ ਆਦਮ। ਬਾਬਾ ਆਦਮ ਕੁਛ ਨਦਰ ਦਿਖਾਇਆ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਆਦਮ। ਇਹਦਾ ਇੱਕ ਰੂਹਾਨੀਅਤ ਵੱਲ ਆਪਾਂ ਦੇਖੀਏ, ਅਧਿਆਤਮਕ ਪੱਖ ਦੇਖੀਏ, ਫਿਰ ਇੱਕ ਅਰਥ ਇਹੀ ਬਣੇਗਾ ਕਿ ਪਹਿਲਾ ਪੁਰਖ ਆਦਮ। ਕਹਿਣ ਦਾ ਭਾਵ ਇਹੀ ਹੈ ਕਿ ਜਿਹੜਾ ਮਨੁੱਖ ਹੈ ਉਹਦੇ ਵਿੱਚ ਜੇ ਦਮ ਆ ਰਿਹਾ, ਉਹ ਫਿਰ ਮਨੁੱਖ ਹੈ, ਉਹ ਜਾਗਦਾ ਜਿੰਦਾ ਹੈਗਾ। ਮਹਾਰਾਜ ਹਰ ਇੱਕ ਸਾਸ, ਹਰ ਇੱਕ ਸਵਾਸ ਵਿੱਚ ਸਾਡੀ ਪ੍ਰਤਿਪਾਲਨਾ ਕਰਦੇ। Life is a breath. Every breath is life. And every breath Guru Sahib is taking care of us. With every single breath that comes in, Guru Sahib is taking care of us. Dam na birtha jai. वो जरा हर एक श्वास, it never goes birtha for Gurmukh. He always remembers Paramatma in that way. So ਇਸ ਕਰਕੇ ਗੁਰੂ ਸਾਹਿਬ ਆਪਣੇ ਹੱਥ ਦੇ ਕੇ ਆਪਣੇ ਪਿਆਰੇ ਨੂੰ ਹਰ ਇੱਕ ਸਵਾਸ ਵਿੱਚ ਉਹਨਾਂ ਦੀ ਪ੍ਰਤਿਪਾਲਨਾ ਕਰਦੇ ਹਨ। ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤ। ਹੁਣ ਰਹਾਉ ਦੀ ਪੰਕਤੀ ਆ ਗਈ ਹੈ। The ਰਹਾਉ ਦੀ ਪੰਕਤੀ, this is the ਕੇਂਦਰੀ ਅਸਥਾਨ of the whole Shabad. This is the root message of the whole Shabad. This is the avastha of a person who is ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤ, ਜਿਹਨੇ ਚਿੱਤ ਪ੍ਰਭੂ ਨਾਲ ਲੱਗੀ ਹੋਈ ਹੈ। ਆਦਿ ਅੰਤ ਪ੍ਰਭ ਸਦਾ ਸਹਾਈ। ਮਹਾਰਾਜ ਉਹ ਪ੍ਰਭੂ ਆਦਿ ਵਿੱਚ, ਸ਼ੁਰੂਆਤ ਵਿੱਚ, ਅੰਤ ਵਿੱਚ, ਮੱਧ, ਵਰਤਮਾਨ ਸਮੇਂ ਵਿੱਚ। ਆਦਿ means in the past, ਅੰਤ means in the future, ਮੱਧ means right now, in the ਵਰਤਮਾਨ, in the present moment। ਉਹ ਸਦਾ ਹੀ ਸਹਾਇਤਾ ਕਰਦਾ ਹੈ। ਧੰਨ ਹਮਾਰਾ ਮੀਤ। ਇਸ ਕਰਕੇ ਧੰਨ ਹੈ ਮੇਰਾ ਮੀਤ, ਧੰਨ ਹੈ ਗੁਰੂ ਨਾਨਕ ਦੇਵ ਜੀ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਮਿੱਤਰ ਬਣ ਕੇ ਸਾਡੀ ਰੱਖਿਆ ਕਰਦੇ ਹਨ। ਰਹਾਉ ਦੀ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਫਰਮਾਨ ਕਰਦੇ ਹਨ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ। ਆਪਾਂ ਗੁਰਮੁਖਾਂ ਦੀ ਦਸ਼ਾ ਗੁਰੂ ਸਾਹਿਬ ਦੱਸ ਰਹੇ ਹਨ ਕਿ ਮਹਾਰਾਜ ਦੇ ਵਡਿਆਈਆਂ, ਅਚਰਜ ਹੀ ਵਡਿਆਈਆਂ ਦੇਖ ਕੇ ਮਨ ਬਿਲਾਸ, ਆਨੰਦ ਵਿੱਚ ਆ ਗਿਆ। ਬਿਲਾਸ ਮੀਨਸ ਆਨੰਦ, ਖੁਸ਼ੀ, ਖੇੜਾ। ਕਿ ਗੁਰਮੁਖਾਂ ਦਾ ਮਨ ਆਨੰਦ ਵਿੱਚ ਆ ਜਾਂਦਾ ਗੁਰੂ ਸਾਹਿਬ ਦੀ ਵਡਿਆਈਆਂ, ਕੋਤਿਕਾ ਦੇਖ ਕੇ। ਅਚਰਜ, ਅਚਰਜ ਕੀ ਹੈ? ਅਸਲ ਵਿੱਚ ਵਾਹ ਅਚਰਜ ਦਾ ਨਾਮ ਹੈ। ਵਾਹ ਅਚਰਜ ਕੋ ਹੋਈ, ਕਵੀ ਸੰਤੋਖ ਸਿੰਘ ਜੀ ਗਰਭਗੰਜਨੀ ਟੀਕਾ ਵਿੱਚ ਲਿਖਦੇ ਹਨ ਕਿ ਵਾਹ ਦਾ ਅਰਥ ਕੀ ਹੈ? ਅਚਰਜ ਦਾ, ਵਾਹ, ਵੰਡਰਫੁਲ, ਸਮਥਿੰਗ that ਬੇਚੈਨੀ ਦਿੰਦਾ, something that wonder strikes you, ਉਹਨਾਂ ਕਹਿੰਦੇ ਅਚਰਜ। ਗੁਰੂ ਸਾਹਿਬ ਦੇ ਵਡਿਆਈਆਂ ਦੇਖ ਕੇ, ਗੁਰੂ ਸਾਹਿਬ ਦੇ ਕੋਤਿਕਾ ਦੇਖ ਕੇ ਮਨ ਅਚਰਜ ਵਿੱਚ, ਖੁਸ਼ੀ ਵਿੱਚ ਆ ਜਾਂਦਾ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਹਰੀ ਪਰਮਾਤਮਾ ਦਾ ਸਿਮਰਨ ਕਰਕੇ, ਯਾਦ ਕਰਕੇ, ਉਹਨਾਂ ਨੂੰ ਹਮੇਸ਼ਾ ਆਪਣੇ ਮਨ ਵਿੱਚ ਸੰਭਾਲ ਕੇ ਆਨੰਦ ਮਿਲਦਾ ਹੈ। ਪ੍ਰਭ ਪੂਰਨ ਪੈਜ ਰਖਾਈ। ਤੇ ਉਹ ਪ੍ਰਭੂ ਪਰਮੇਸ਼ਰ ਨੇ ਪੂਰਨ ਪੈਜ ਰਖਾਤੀ, ਪੂਰਨ ਲਾਜ ਮਹਾਰਾਜ ਨੇ ਰੱਖਤੀ। ਇਹ ਅੱਜ ਦਾ ਹੁਕਮਨਾਮਾ ਸੀ। ਗੁਰੂ ਸਾਹਿਬ ਨੇ ਪਾਰ ਕਿਰਪਾ ਕੀਤੀ ਹੈ। ਜੋ ਸਾਧ ਸੰਗਤ ਜੀ ਸਾਡੇ ਹਿਰਦੇ ਦੇ ਮਹਾਰਾਜ, ਉਹ ਦਾਤਾ, ਆਪਾਂ ਕੀ ਕਹੀਏ, ਉਹ ਸਾਡੇ ਹਿਰਦੇ ਨੂੰ ਜਾਣਨ ਵਾਲਾ, ਅੰਤਰਜਾਮੀ, ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ।
ਗੁਰੂ ਸਾਹਿਬ ਜਾਣਦੇ ਕਿ ਸਾਡੇ ਹਿਰਦੇ ਵਿੱਚ ਕੀ ਗੱਲ ਚੱਲ ਰਹੀ ਹੈ। ਤਾਂ ਹੀ ਗੁਰੂ ਸਾਹਿਬ ਨੇ ਸਾਨੂੰ ਸਤ ਸੰਗਤ 'ਚ ਲਾ ਕੇ ਕਿਉਂ ਹਰ ਇੱਕ ਹਿਰਦਾ ਕਿਤੇ ਨਾ ਕਿਤੇ ਇਹ ਅਰਦਾਸ ਕੀਤੀ, ਮੋਕੋ ਕਰ ਸੰਤਨ ਕੀ ਧੂਰੇ, ਕਿ ਸਾਨੂੰ ਸੰਤਾਂ ਗੁਰਮੁਖਾਂ ਦੀ ਧੂਰੀ ਬਣਾਓ। ਅਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਜੋ ਸਾਧ ਸੰਗਤ ਜੀ ਸਾਨੂੰ ਇਸ ਅਸਥਾਨ ਜੋ ਜਗਮਗ ਨੂਰ ਹੈ ਵਿੱਚ ਬਿਠਾਇਆ ਹੈ, ਬਿਰਾਜਮਾਨ ਦਿੱਤਾ ਹੈ ਉਹਨਾਂ ਨੇ ਮਹਾਰਾਜ ਨੇ। ਇੱਥੇ ਆਪਾਂ ਅਜਾ ਵਿਸ਼ਰਾਮ ਦੇਂਗੇ। ਅਖੀਲੀਆਂ 2 ਪੰਕਤੀਆਂ ਪਾਠੀ ਸਿੰਘਾਂ ਤੋਂ ਰਸਨਾ ਤੋਂ ਸ਼ਰਵਨ ਕਰੋ ਜੀ। ਮਨ ਬਿਲਾਸ ਵੇ ਸਾਹਿਬ ਕੇ, ਅਜਰ ਅਜ ਦੇਖ ਵਡਾਈ, ਹਰ ਸਿਮਰ ਸਿਮਰ ਅਨੰਤ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।